عشقم تو چطوری گل را میاد بر وای لوا ਸਾਹਬ ਦਾ ਦੇ ਨਮਾਜ਼ ਨਾਲੂ ਭਾਈ ਸ਼ਾਨ ਚੰਗਾ ਹੁੰਦਾ ਹੈ ਖੜ ਖਨਜ਼ੀਰ ਤੇ ਸਗ ਦਾ ਇੱਕ ਮੋਮਿਨ ਮਰਦ ਖੁਦਾ ਦਾ ਉਸ ਨੂੰ ਸ਼ੌਕ ਲੱਗਾ ਮੱਕੇ ਦੀ ਹਜ ਦਾ ਤੁਰਨ ਲੱਗਾ ਔਰਤ ਆਪ ਜੀ ਨੂੰ ਆਖਿਆ ਲਿਆ ਰੱਖਣਾ ਹੀ ਮੇਰੀ ਦਾੜੀ ਤੇ ਪੱਗ ਦਾ ਔਰਤ ਦੇ ਨਾਂ ਬੀਬੀ ਸਾਲਿਆਂ ਕਰ ਸਕਣ ਦੇ ਕੋਈ ਨੇਕ ਮੱਥੇ ਦੇ ਕੱਜ ਦਾ ਆਦਿ ਜਾਵੇ ਮੀਆਂ ਜੇ ਹਜ ਮਨਜ਼ੂਰ ਹੋ ਜਾਵੀ ਉਦੋਂ ਮੁੜਨ ਚਾ ਕਰਨਾ ਹੀ ਜਬ ਦਾ ਪਿੱਛੇ ਉਸ ਤੱਕ ਦੇਰ ਮਦੀਨ ਹੋਇਆ ਸਿੱਧੂ ਕਰੇ ਪਿਆਸ ਜੱਜ ਦਾ ਕਰੇ ਨਤ ਫਕੀਰਾ ਦਾ ਗੁੱਤੇ ਧੋ ਸਬਬ ਦਾ ਇਹਦੀ ਸਾਲਿਆ ਮਾਲਮ ਕਰ ਗਈ ਲੁਕਾ ਨਾ ਰਹਿੰਦਾ ਮੂੰਹ ਮਿਲਾਜ ਦਾ ਹੋਰਾ ਨੇੜੇ ਇਹ ਬਾਬਾ ਵੀ ਦੀ ਸਾਲਿਆ ਦੀ ਆਖੀ ਆਇਆ ਹਲਾ ਇਹ ਮੱਛੀ ਜਾਨ ਦੀ ਮੁਸ਼ਾ ਕਰਦਾ ਇਹ ਦੀਆ ਯਾਰ ਮੰਗਾ ਮੰਗਦੀ ਆਪ ਦੀ ਜਾਨ ਦਾ ਮੈਂ
ਮੈਨੂੰ ਖਲੇ ਦਾ ਮਕਾਨ ਪਵਾ ਦੇ ਜਿਹਦੇ ਫਕੀਰ ਉਹ ਬੰਦੀ ਕਰੇ ਰੱਬ ਸੁਭਾਨ ਦੀ ਅਰਾਦੀ ਹੁਜਰਾ ਜਦ ਤਿਆਰ ਕਰਾਇਆ ਆ ਹਰ ਵੇਲੇ ਸ਼ੌਂਕ ਰੱਖਦੀ ਆ ਉਹ ਹਾਜੀ ਦਾ ਕਾਲਾ ਲੰਮਾ ਤੇ ਰੰਗ ਦਾ ਕਾਲਾ ਹਬਸ਼ੀ ਨੌਕਰਾ ਨਾ ਉਸ ਅਰਾਬੀ ਦਾ ਉਹ ਲੱਗੇ ਦੱਬੇ ਨਿਗਾਹ ਮਾੜੀ ਕਰਕੇ ਹਾਂ ਇਹ ਕੌਮ ਕਿਸੇ ਬੇਮੁਣ ਯਾਦੀ ਦਾ ਉਹ ਬੀ ਮੈਂ ਬੀਬੀ ਸਾਲੇ ਮਾਲਮ ਕਰ ਗਈ ਤੇ ਲਾਜ਼ਾ ਗੁਜ਼ਰੇ ਦੇ ਸਵਾਦੀ ਦਾ ਇੱਕ ਦਿਹਾੜੇ ਫਕਤ ਰਾਤ ਦੇ ਭੂਏ ਹੁਜਰੇ ਦੇ ਪੌਦਾ ਉਹ ਬਾਰੂ ਪਿਆ ਮਾਰੇ ਨੀ ਆ ਸਦ ਵਿਰਾਗੀ ਦਾ ਬੀਬੀ ਸਾਲਿਆ ਅੰਦਰੂ ਜਿੰਦਰਾ ਦੇ ਲਿਆ ਅੰਜ ਮੜੋ ਮਰੋੜਾ ਦੇ ਕੇ ਚਾਬੀ ਦਾ ਹਬਸ਼ੀ ਆਖਿਆ ਜੇ ਮੇਰੀ ਨਾ ਗੱਲ ਮੰਨੇ ਸੈਂ ਉਹ ਮੰਦਾ ਹਾਲ ਕਰੇ ਸੈਂ ਤੇਰੀ ਸੂਰਤ ਲਾਡੀ ਦਾ ਬੀਬੀ ਸਾਲਿਆ ਮੰਗੀ ਤੋ ਆ ਖੁਦਾ ਤੂੰ ਆ ਜਿਵੇਂ ਆਧੀਏ ਜਿਵੇਂ ਯੂਨੇਸ ਨੂੰ ਆ ਭਲੇ ਪਿਆਜ ਮੱਛੀ ਦਾ ਰੱਖਿਆ ਆ ਕੋਈ ਸਾਬ ਨਾ ਆਂਦਾ ਤੇਰੀ ਕੋਈ ਗੁਜਰਾਤ ਦੇ ਸਾਬੀ ਦਾ ਕੋਈ ਜਿਵੇਂ ਹਜ਼ਰਾਤ ਯੂਸਿਆ ਤੈਨੂੰ ਇਰਾਨ ਅੱਜ ਖੁਦ ਜੋ ਸਤਿਆਈ ਆ ਪਹਿਲੇ ਗੁੱਸੇ ਕਰ ਗਏ ਸਾਬੀ ਦਾ ਰੱਖੇ ਨਾਲ ਮਾਰਿਆ ਸਾਈਆ ਮੇਰਾ ਤੋਂ ਦੇ ਗਏ ਸਾਲ ਮੁਥਾ ਜੀ ਦਾ ਤੇ ਮੁਮਿਨਾ ਨਬੀ ਦਾ ਕਲਮਾ ਖੇੜ ਗਿਆ ਦੇ ਮੇਰਾ ਲਸੀ ਬਾਤੀ ਉਹ ਸਿਰਾ ਤੇ ਜਿਨ ਲੋਗ ਜਾਈਓ ਪਈ ਦਰਿਆ ਲਾਗੀ ਦੇ ਜੀ ਅੱਛਾ ਮੈਨੂੰ ਅਸਰੇ ਪਾਸ ਪਰਵਰ ਦਾ ਮੈਂ ਤੇਰਾ ਨਹੀਂ ਜਾਣਦੀ ਹਰ ਕਿਸਮ ਦੀ ਕੈਸਰ ਖਰੀਦਣ ਕੀਤੇ ਜਾਂ ਬਰਵਾਵੜ ਕੀਤੇ ਸਾਡੇ ਕੋਲ ਤਸ਼ਰੀਫ ਖੇਲ ਲਓ ਇਹ ਤੁਹਾਡਾ ਆਪਣਾ ਮਿਊਜ਼ਿਕ ਸੈਂਟਰ ਹੈ ਸਿਆਲ ਮਿਊਜ਼ਿਕ ਸੈਂਟਰ ਜ਼ੁਲਮ ਕਮਤੋਂ ਖਬਾ ਪਿਆ ਤਾਲਿਆਣੇ ਨੂੰ ਕਰਦਾ ਪੂਰੀ ਲਹੂ ਦੀ ਭਰ ਕੇ ਬੀਬੀ ਸਾਲਿਆਂ ਦੇ ਜਿਹਨੇ ਵੰਨ ਦੁਕਾਏ ਬੇਈਮਾਨ ਕਿਦਾਂ ਲਾਇਆ ਵਕਤ ਸੁਨਰਦਾ ਇਹਦਾ ਅਰਾਬੀ ਬਾਹਰੋਂ ਘਰ ਆਇਆ ਤੇ ਲੰਮਾ ਪੈਂਦਾ ਕੱਢ ਸਫਰਦਾ ਅਗੂ ਲੜਕਾ ਕਤਲ ਹੋਇਆ ਤਾਂ ਡਿੱਠਾ ਹਾਏ ਹਾਏ ਕਰਿੰਦਾ ਆਦਾ ਮੇਰੇ ਸੁਨਿਆ ਹੋਇਆ ਦੇਸ਼ ਨਗਰ ਦਾ ਹਬਸ਼ੀਆ ਕਿਉਂ ਮੀਆਂ ਲੜਕਾ ਤੇਰਾ ਇਸ ਔਰਤ ਕਤਲ ਚਾ ਕੀਤਾ ਤੈਨੂੰ ਦੱਸਾਂ ਵੇਚ ਅੰਦਰ ਦਾ ਅਰਾਬੀ ਆਖਿਆ ਇਹ ਬੇਦੋਸ਼ਣ ਮਾਲਮ ਹੁੰਦੀ ਉਹ ਮੈਂ ਹੌਸਲਾ ਕਰਾਂ ਚਾ ਦਰ ਗੁਜ਼ਾਰਦਾ ਗਰੂ 300 ਦਿਨਾਰ ਦੇ ਕੇ ਰੁਖਸਤ ਚ ਕੀਤੀ ਆਦਾ ਮਿੱਠੀ ਉਹ ਬਣਦਾ ਤੇ ਸਰਦਾ ਜਿਵੇਂ ਬੋਲੇ ਨਬੀ ਪਾਕ ਸਰਵਰ ਦਾ ਇਹ ਬੁਲੇ ਦਰ ਪਰਾਣਾ ਬੋਲਦਾ ਢੋਲ ਮਾਈਆ ਜਿਵੇਂ
ਦਾ ਕਬਰ ਦਾ ਜਿਵੇਂ ਮੋਮਿਨਾ ਖਨਦੀ ਦਾ ਕਲਮਾ ਸਜਿਆ ਜਨਹਤ ਨੂੰ ਜਾਗਣਾ ਮਾਲਕ ਬਾਰਾ ਦੇਸੀ ਓ ਭਈ ਖੋਲ ਲੰਗਰ ਦਾ ਅੱਖਿਆ ਖੇ ਜ਼ਾਲ ਜ਼ਰਾ ਦੇਰ ਨਾ ਲੱਗੀ ਭਾਈ ਉਹ ਸਭ ਸ਼ੀ ਦੇ ਉੱਤੇ ਅਜੇ ਬੁਰੀਆਂ ਗਈਆਂ ਆਦਿ ਵਹਾਰਾਂ ਕੋੜ ਨਾਜ਼ਿਲ ਹੋਇਓ ਰੱਬ ਦੀਆਂ ਦਾਧੀਆਂ ਆਈ ਉਸ ਕਰੇ ਥੀ ਬੇਰੀ ਜਲੇ ਫੁੱਲ ਫੁਲਾਈਆਂ ਆਮਰ ਖੁਸ਼ਬੋ ਹੁਬਕਾਰਾਂ ਸੜਕਾਂ ਤੇ ਲਈਆਂ ਮਹਿੰਦੀਆਂ ਵੇਖ ਜੁਲਾਰਾਂ ਸੁਤਰਾ ਦਸ ਬਕੈਣ ਹਰਮੋਲੀ ਖਿੜ ਕੇ ਖਲੀ ਵਾਂਗ ਗਵਾਰਾਂ ਜਿਵੇਂ ਕੁੰਗੋ ਕੁਗੇਤ ਬੋਲ ਦੋ ਤਾਂ ਗਿੱਦੜ ਵੱਲ ਕੁੜ ਕਾਠੇ ਬਨਵੇਰੀ ਦਰਖਤਾਂ ਦੇ ਉੱਤੇ ਚੜ ਕੇ ਜੂਤੇ ਲੈਂਦੀ ਵਾਂਗ ਹਸਵਾਰਾਂ ਨੀ ਸਾਰੇ ਰੁੱਤੇ ਜਾਮਾ ਛਛਰਾ ਵੇਸ਼ਣ ਬੂਈ ਵਿੱਚ ਖਪੜੇ ਦੀਆਂ ਵੇਖ ਲੈ ਤਾਰਾਂ ਅਲੂਣਾ ਗਲੇਤੀ ਤੀ ਪਿੰਗਲ ਹੋੜ ਤੇ ਤਾਂਦਲਾ ਉਹ ਘੋਗਰਾ ਸਮੇਤ ਦੀ ਖਲੇ ਰੱਖ ਸਵਾਰਾਂ ਲੁੱਕੀ ਲੰਬ ਚਿਣਖਾ ਪੰਨੀ ਦੇ ਪਤੇ ਦੀ ਲਾ ਛੇ ਬੜੀ ਬੁਰਾ ਕਿ ਜਮੈਨ ਵਿੱਚ ਦੀਵਾਰਾਂ ਲੂਣਾ ਅੱਖ ਦੀ ਦਬ ਸਵਾਦ ਉਹ ਮੰਗਣ ਤੇ ਮੀਂਹ ਮਲਹਾਰਾਂ ਖੰਬੂਰਾ ਕਦਰ ਪਾਨ ਨਾਲ ਲੇਖਿਆਂ ਦੇ ਉਹ ਮੀਆਂ ਤੁਲਨ ਪਈਆਂ ਵਿੱਚ ਬਾਜ਼ਾਰਾਂ ਉਸਦਾ ਗਦੂਸ ਖਤਮੀ ਰੇਸ਼ਾ ਵੀ ਜਾਲੇ ਪਿਆ ਵਿੱਚ ਪਸਾਰਾਂ ਜੰਗਲ ਬਾਰ ਦੀਆਂ ਥਾਰਾਂ ਬੀਬੀ ਸਾਲਿਆਂ ਵੱਗੀ ਜਾਂਦੀ ਸਮਝ ਕੇ ਮੀਆਂ ਬਾਗ ਬਹਾਰਾਂ ਵੇ ਜੰਗਲ ਦੇ ਫਿਰਦੇ ਜਾਨਵਰ ਹਜ਼ਾਰਾਂ ਹਾਥੀ ਚੀਤੇ ਜਿਤਰੇ ਲੱਕੜ ਬੱਗੇ ਤੁਰਤ ਬਘੇਲੇ ਲੈਂਦੇ ਸ਼ੇਰ ਵਕਾਰਾਂ ਸਯਰ ਹਰਮ ਦੇ ਰਾਮ ਛੇਲੇ ਕੋਰੂ ਬਾਲਾ ਬਾਰਾ ਸਿੰਘ ਐਮੀ ਲਗਦੇ ਨਾਸਾਂ ਦੀਆਂ ਮਾਰ ਸ਼ੁਕਾਰਾਂ ਚੋਕਰਾਂ ਦੇ ਸੇਤੇ ਵਿਜੂ ਕੋਟਨਾਉਨ ਵੀਰੇ ਸਾਨੇ ਸੱਪ ਸਗੋਆ ਨੰਦਾ ਇਕਬਾਲ ਨਹੀਂ ਹੁੰਦਾ ਰਾਕੀ ਰੰਦ ਆਪੋ ਆਪ ਦੀਆਂ ਥਾਰਾਂ ਟਾਵਰ ਕੀੜੀਆਂ ਮਕੋੜੇ ਵੀ ਰੰਦੇ ਹੇਠ ਲਤਾੜਾਂ ਬਾਂਦਰ ਲੰਗੂਰ ਕਿਤਾਂ ਖੂਨੀ ਕੀ ਸਾਚੋ ਚੂਏ ਜੰਗਲ ਕੀਤੀ ਜਾਲ ਦਿਖਿਆੜਾਂ 18,000 ਨਦੀ ਦਾ ਕਲਮਾ ਵਿਛੜ ਗਿਆ ਮੇਰਾ ਕੁੜੀਆਂ ਕਸਮਾਂ ਪਿਆ ਚੰਦਾ ਆਖਿਆ ਨੌਕਰੀ ਤੇਰੀ ਮੈਂ ਕਰੇ ਸਾਂ ਉਮਰਾ ਸਾਰੀ ਜਸ ਤੇਰਾ ਹੁਕਮ ਮੰਨਦਾ ਬੀਬੀ ਸਾਲੇ ਆਖਿਆ ਸ਼ਖਸਾ ਮੈਂ ਔਰਤ ਤੇ ਤੂੰ ਮਰੋਦ ਹੋਇਓ ਤੇਰਾ ਮੇ ਰੱਬ ਕਦੇ ਨਾ ਜੋੜ ਜੁੜੇਂਦਾ ਜਿਹਨਾਂ ਆਪਣੇ ਨਾ ਵਿੱਚ ਜੰਗਲ ਦੇ ਅੰਦਰ ਦਾ ਪਿਆ ਵੇਤ ਦਸੇਂਦਾ ਆਖੇ ਤੂੰ ਬਣ ਔਰਤ ਤੇ ਮੈਂ ਖਾਮਿਨ ਤੇਰਾ ਉਹ ਮੇਰਾ ਪਿਆ ਦਿਲ ਤਲ ਦੇਂਦਾ ਬੀਬੀ ਸਾਲਿਆਂ ਦੀ ਪਿੱਛੇ ਹਟ ਜਾਵੇ ਖਰ ਜੀਆ ਮੇਰੇ ਕੋ ਕਿਹੜੀ ਗੱਲ ਦਾ ਪੈ ਜ਼ਿਕਰ ਖੁਲੈਂਦਾ ਜੇ ਮੈਨੂੰ ਇਸ ਗੱਲ ਦੀ ਖਾਸ਼ ਹੁੰਦੀ ਅੱਗੇ ਲੋਕ ਮੈਨੂੰ ਪੱਥਰਾਂ ਨਾਲ ਕਿਉਂ ਮਰੇਂਦਾ ਉਸ ਵੇਲੇ ਨਿਮਾਣਾ ਹੋ ਕੇ ਅੱਗੂ ਪਿਆ ਹੱਥ ਬਣਾਉਂਦਾ ਆਦਾ ਬਖਸ਼ ਗੁਨਾਹ ਮੈਨੂੰ ਮਾਲਕ ਵੀ ਚਾਹ ਭੁੱਲ ਬਖਸ਼ੇਂਦਾ ਬੀਬੀ ਸਾਲਿਆਂ ਭਾਈ ਤਵੱਕਲ ਰੱਬ ਦੀ ਕੀਤੀ ਜਿਹੜਾ ਹਰ ਦੀ ਲਾਜ ਪਲੈਂਦਾ ਵੇਖੋ ਉਸ ਨਿਵਾਣੀ ਨੂੰ ਉਹ ਜ਼ਾਲਿਮ ਪਰਦਾ ਕਰਕੇ ਜਾ ਵਿਚੇਂਦਾ ਅੱਗੂ ਕਾਇਆ ਬੇਦ ਸਮੁੰਦਰ ਦਾ ਉਹ ਇੱਕ ਸਦਾਗਰਾਂ ਦਾ ਪਿਆ ਜਹਾਜ਼ ਤਕੇਂਦਾ ਓਏ ਜਿਹੜਾ ਸਾਡੇ ਤੋਂ ਮੇਰੇ ਵਿੱਚ ਇਸ਼ਕ ਕੀ ਦਿਆ
ਆਖਿਆ ਬਸ਼ੀਰ ਸੂਰਤ ਬੀਬੀ ਸਾਲਿਆਂ ਨੂੰ ਤਾਂ ਲੱਗੀ ਯਗੂਆ ਸਮੁੰਦਰ ਸੋਟ ਗਿਆ ਤੇ ਸਾਲੇ ਮਟੁਰਦਾ ਟੁਰਦਾ ਉੱਥੇ ਆਇਆ ਜਿੱਥੇ ਜਹਾਜ਼ ਸਦਾਗਰਾਂ ਦਾ ਵੇਖ ਗਿਆ ਉਹ ਜ਼ਾਲਮ ਸੁਲਮ ਕਮੱਤਾ ਉਸ ਨਿਮਾਣੀ ਨੂੰ ਜ਼ੋਰ ਧਿੰਗਾਣੇ ਵੇਚ ਗਿਆ ਉਹ ਤਰਲੇ ਲੈਂਦੀ ਰਹਿ ਗਈ ਉਸ ਲਸ਼ਕਰ ਢੇਰ ਬਲਹੇਟ ਗਿਆ ਤੇ ਗੁਜ਼ਰੀ ਨੂੰ ਪਈ ਹੈ ਯਾਦ ਕਰਨ ਦੀ ਆਦੀ ਕਿਦੇ ਮੇਰੇ ਭੈਣਾ ਤੇ ਭਾਈ ਕਿਦੇ ਕਬੀਲਾ ਤੇ ਖੇਸ ਗਿਆ ਓਏ ਕਿਦੇ ਰੰਗਲੋ ਜੜ ਖਾ ਤੇ ਪੂਲੀਆ ਓਏ ਕਿਦੇ ਰੰਗਲੋ ਦੇਸ਼ ਗਿਆ ਓਏ ਕਿਦੇ ਗਿਆ ਖਾਵੇਂ ਤੇ ਮੇਰਾ ਗਿਆ ਮੈਨੂੰ ਓਏ ਛੱਡ ਕੇ ਵਾਗ ਪਰਦੇਸ਼ ਗਿਆ ਓਏ ਆਪ ਵਾਗੇ ਮੱਕੇ ਦੀ ਹਾਜ਼ਰੀ ਹੁੰਦੀ ਆ ਗੁਜ਼ਰੀ ਦਾ ਹਾਲ ਸੁਣਾਇਆ ਆਖੇ ਅੰਦੇਸ਼ਾ ਖਾਨ ਦਾ ਰੂਆ ਦੁੱਖ ਉਸ ਤੇ ਢੇਰ ਬਿਮਾਰ ਕੀਤਾ ਆਪ ਵਰਗਿਆ ਮੱਕੇ ਦੀ ਹਜ ਤੇ ਪਿੱਛੇ ਦੇਵਰ ਮੈਨੂੰ ਢੇਰ ਲਾਚਾਰ ਕੀਤਾ ਕਾਇਮ ਨਾ ਰਿਹਾ ਇਮਾਨ ਉਸਦਾ ਮੇਰੇ ਕਿਸ ਗੱਲ ਗੁਫਤਾਰ ਕੀਤਾ ਸਦਾ ਉਸ ਗੱਲ ਤੋਂ ਮੈਂ ਇਨਕਾਰ ਕੀਤਾ ਉਹ ਬੋਹਿਓ ਛੱਡਿਆ ਚੇ ਕਮਜ਼ਾਤ ਨੂੰ ਸਿੱਧੇ ਮੂੰਹ ਤੇ ਲੱਖ ਲੱਖ ਵਾਰ ਧੁਰਕਾਰ ਕੀਤਾ ਉਹ ਗਿਆ ਵਿੱਚ ਕਚਹਿਰੀ ਦੇ ਮੈਨੂੰ ਅੱਗੇ ਬਾਦਸ਼ਾਹ ਦੇ ਵੰਜ ਬੱਬਿਆ ਬਾਦਸ਼ਾਹ ਹੁਕਮ ਸੁਣਾਇਆ ਮੈਨੂੰ ਲੈ ਜਹ ਲੈ ਕੇ ਵਿੱਚ ਜੰਗਲ ਦੇ ਨਾਲ ਪੱਥਰਾਂ ਦੇ ਮਾਰੋ ਮਾਰ ਕੀਤਾ ਉੱਥੇ ਮੈਨੂੰ ਅਰਾਦੀ ਜਾ ਕੇ ਘਰ ਲੈ ਗਿਆ ਸਦ ਹਕੀਮ ਇਲਾਜ ਕਰਾਇਆ ਉਹ ਮਿੱਥੇ ਤਰਸ ਜਰਬ ਜਬਾਰ ਕੀਤਾ ਉੱਥੇ ਹਬਸ਼ੀ ਦੁਸ਼ਮਣ ਬਣ ਗਿਆ ਮੇਰਾ ਉਸ ਲੜਕਾ ਸੱਦਿਆ ਕੋ ਅਰਾਦੀ ਦੋ ਜਿੰਦੇ ਦਰ ਦੇ ਉੱਤੇ ਮੌਜ ਬਹਾਰ ਕੀਤਾ ਛੁਰੀ ਲਹੂ ਦੀ ਭਰ ਕੇ ਮੇਰੇ ਹੁਜਰੇ ਵੰਜ ਲੁਕਾਈ ਉਸ ਮੇਰੇ ਸਿਰ ਤੇ ਜ਼ੁਲਮ ਦਾ ਵਾਰ ਕੀਤਾ ਤਰਸ ਆ ਗਿਆ ਦਿਲ ਅਰਾਦੀ ਦੇ ਉਹ ਮੈਨੂੰ ਛੱਡ ਦਿੱਤਾ ਨਾਲੇ ਤਰਸ ਬਖਸ਼ ਦਿਨਾਰ ਕੀਤਾ ਤੂੰ ਰਾਜੀ ਹੋ ਕੇ ਤੁਰ ਪਈ ਲੰਮਾ ਪੈਂਦਾ ਵੇ ਜੰਗਲ ਤੇ ਬਾਹਰ ਕੀਤਾ ਅੱਗੋਂ ਤਰਸ ਦਿਨਾਰ ਭਰ ਕੇ ਕਾਸੀ ਖਾਨੇ ਚ ਇਹ ਜੱਗ ਛਡਾਇਆ ਹੈ ਅੱਗੇ ਬਾਦਸ਼ਾਹ ਦੇ ਵੰਜ ਪੁਕਾਰ ਕੀਤਾ ਉਸ ਮੈਨੂੰ ਕੋਲ ਤੇਰੇ ਆਂਦਾ ਹੀ ਯਾਰ ਛੋਟ ਜਹਾਜ਼ ਦੇ
ਅਦਾ ਕਰਨੀ ਆ ਓਏ ਲੋਕਾਂ ਨੂੰ ਸ਼ਾਰ ਕੀਤਾ ਓਏ ਕੂੜੇ ਦਾਲੇ ਬੱਤੀ ਵਤਨਾ ਓਏ ਢੋਲ ਮਾਈ ਆ ਇਹ ਲੋਕ ਪੱਤੇ ਜੋ ਸੀਣਾ ਜਦਾ ਦੁਨੀਆ ਤੂੰ ਓਏ ਬਾਹਰ ਤਿਆਰ ਕੀਤਾ ਮੋਮਿਨਾ ਨਬੀ ਦਾ ਕਲਮਾ ਸੱਚੀਆਂ ਜਨਾਂ ਹੋਤ ਨੂੰ ਜਾਣਾ ਸਬਰ ਕਾਇਮ ਜੀ ਨੰਦਾ ਉਨਾਥੇ ਦੀਆਂ ਹਰ ਵੇਲੇ ਮਿਹਰਬਾਨ ਅੱਲਾ ਉਹ ਨੌਕਰ ਚਾਕਰ ਗਏ ਵਲੇਟ ਉਸ ਨਿਮਾਰੀ ਨੂੰ ਤੇ ਸਦਨਾ ਲਾਇਆ ਸੋਰ ਤਰਾਨ ਅੱਲਾ ਬੀਬੀ ਸਾਲੇ ਮੰਗੀ ਦੁਆ ਖੁਦਾ ਤੂੰ ਆਖਿਆ ਯਾ ਇਲਾਹੀ ਇਹਨਾਂ ਬੇਈਮਾਨਾਂ ਨੂੰ ਕਰਨਾ ਹੀ ਪਛੇ ਮਹਾਨ ਅੱਲਾ ਦੁਆ ਮਨਜ਼ੂਰ ਹੋਈ ਵੇ ਜਨਾਬ ਦੇ ਉਤੂ ਦਿੱਤਾ ਹੈ ਗੋਲ ਤੂਫਾਨ ਅੱਲਾ ਉਹ ਲੱਗੀ ਅੱਗ ਜਹਾਜ਼ ਨੂੰ ਨੌਕਰ ਚਾਕਰ ਵੀ ਸੜ ਗਏ ਸਾਰੇ ਇੱਕ ਬੀਬੀ ਸਾਲਿਆਂ ਤੋਂ ਬਾਅਦ ਹੋਰ ਕਹੀਂ ਦਾ ਨਾ ਰਹਿ ਗਿਆ ਨਾਮ ਨਿਸ਼ਾਨ ਅੱਲਾ ਉੜਦੀ ਜਾਏ ਗਈ ਸਮੁੰਦਰ ਦੇ ਕਾਂਗਾ ਪਾਣੀ ਦੀਆਂ ਨਿਗਾਹਾਂ ਹੋਈ ਪਾਣੀ ਦੇ ਵਿੱਚ ਰਵਾਨ ਅੱਲਾ ਉਹ ਪੜਦੀ ਹੈ ਨੱਲਾ ਅਲਾ ਕੁੱਲ ਸ਼ੈਨ ਕਦੀਰ ਤੂੰ ਹਰ ਦੇ ਉੱਤੇ ਕਾਦਰ ਹੈ ਹਰ ਤੇ ਨਿਗੇ ਵਾਨ ਅੱਲਾ ਇਹ ਮੈਂ ਇਸ ਜਹਾਜ਼ ਨੂੰ ਠੇਲ ਨਾ ਜਾਣਾ ਕਲਮਾ ਸੱਜਿਆ ਜਨ ਹੱਥ ਨੂੰ ਜਾਣਾ ਜਾਣਨ ਜੀ ਲਾਂਦੇ ਹਰ ਕੋਈ ਲੱਗਾ ਰਹਿੰਦਾ ਨੀ ਆਪੋ ਆਪਾਰੇ ਇੱਕ ਝੂਟਨ ਵਿੱਚ ਫੀਲ ਬਿਆਰੀਆਂ ਦੇ ਜਿਵੇਂ ਰਹਿੰਦਾ ਫੁੱਲ ਗੁਲਜ਼ਾਰੇ ਇੱਕ ਦਰ ਦਰ ਗਦਾ ਕਰਿੰਦੇ ਜਦੋਂ ਜਹਾਜ਼ ਲੱਗਾ ਨਾ ਆਣ ਕਿਨਾਰੇ ਰਈਆ ਸੁਣ ਫਕੀਰ ਦਾ ਲੋਕ ਲਾਮਾ ਤੂੰ ਵੇਖਣਾ ਅੱਗੇ ਸਾਰੇ ਘਣੇ ਲੋਕ ਜ਼ਿਆਰਤੀ ਤੇ ਕਈ ਮਾਲ ਖਰੀਦਣ ਹਾਰੇ ਵੇਖ ਜਹਾਜ਼ ਫਕੀਰ ਦਾ ਲੋਕਾਂ ਬਾਦਸ਼ਾਹ ਦੇ ਅੱਗੇ ਵੰਨ ਸਵਾਲ ਗੁਜ਼ਾਰੇ ਆ ਦਿਨ ਕਿਸੇ ਮੁਲਖ ਦਾ ਇੱਕ ਸਦਾਗਰ ਆਇਆ ਹੈ ਸੂਰਤ ਦਾ ਸੋਹਣਾ ਤੇ ਮੂੰਹ ਕਰਦਾ ਨੇਕ ਬੁਲਾਰੇ ਬਾਦਸ਼ਾਹ ਤਿਆਰ ਹੋ ਕੇ ਆਇਆ ਤਰਫ਼ ਜਹਾਜ਼ ਵੀ ਉਹ ਪੁੱਛਣਾ ਕੀਤਾ ਕੌਣ ਹੋਣਾ ਉਹ ਮੀਆਂ ਤੇ ਕਿੱਥੋਂ ਆਇਆ ਕਿੱਥੇ ਰਹਿੰਦਾ ਮੀਆਂ ਪਰ ਕੀ ਇਹ ਨਾਮ ਤੁਮਹਾਰੇ ਬੀਬੀ ਸਾਲੇ ਆਖਿਆ ਮੀਆਂ ਕਰ ਵੀ ਸੜ ਗਏ ਇੱਕ ਪਲਕਾਰੇ ਮੈਂ ਇਸ ਮਾਲ ਤੂੰ ਬੇਤਲਾ ਕਾਂ ਭਾਵੇਂ ਦਾਖਲ ਕਰੋ ਨਾ ਵੇਈ ਸਰਕਾਰੇ ਮੈਨੂੰ ਇੱਕ ਅਲਹਿਦਾ ਮਕਾਨ ਪਵਾ ਦੇ ਇੱਥੇ ਫਕੀਰ ਪਾ ਕੇ ਰੱਬ ਦਾ ਨਾਮ ਜਿਤਾਰੇ ਬਾਦਸ਼ਾਹ ਦੀਆਂ ਜਬ ਮਕਾਨ ਤਿਆਰ ਕਰਾਇਆ ਆ ਬਾਦਸ਼ਾਹ ਜਾ ਮਕਾਨ ਤਿਆਰ ਕਰਾਇਆ ਏ ਬਲੋ ਜੀ ਤੇ ਬੀਬੀ ਸਾਲਿਆ ਓਏ ਕਿੱਥੇ ਜਾਏ ਗੁਜ਼ਾਰੇ ਆਜੀ ਨੂੰ ਯਾਦ ਕਰਦੀ ਆਇਆ ਆਦਿ ਕਦੋਂ ਮਿਲਸਾਇਆ ਪਿਆਰੇ ਇੱਕ ਦਿਆਰ ਵੰਗਾ ਕਾਜ ਦੀਆ ਓਏ ਖਾਈ ਕਾ ਸਜਣਾਈ ਆ ਜਿਨੇ ਜੀ
جگ ویران میاں اس بادشاہ دے گھر اولاد نہ گائی رندہ بھیر حیران میاں آخے رنگ محل میں کی کرنے چھڑ دیتا چین آرام میاں سبے چھوڑ کے مال مسافروں ساں پھگنے اسی پوچھ کروان میاں توڑے کر کے پیار ادب دا بیوی سالیاں نوں اپنے ہتھ دیتا لکھ اشتہار میاں وزیراں بیراں نوں سد بلایا ساری دسی کیا گل کلام میاں آدھا میں تخت پیشکش فقیر نوں وعدہ کیتا نال زبان میاں لشکر فوجاں دے سب بخشے جتنے میرے محل مکان میاں جد میری ختم جاوے نا ہو حیاتی جاوا دنیا سر چلان میاں ست خط پاویں فقیر نوں میں وعدہ کیتا نال زبان میاں آدھا نیک مسافر رب دا او میں تاں ہی کیتا اے پن تے دان میاں جی نے ہر کسے گل مننا چا کیتی جدا بادشاہ دیتا لکھ اشتام میاں آدھا تو ولی اولیاء دی لد سدھانے نہ ریا یقوب کنان میاں نہ حضرت نوح ریا نہ ابراہیم ریا نہ اسماعیل نیدان میاں نہ بنیامین تے شیر یہودا نہ یوسف علیہ السلام میاں نہ زکریا تے نہ موسیٰ نبی ریا نہ حضرت شاہ سلیمان میاں نہ شداد نہ اس دیاں فوجیاں رہیا نہ اس دا باغ بستان میاں نہ فرعون مصر دا والی ریا نہ قارون دا مال گودام میاں نہ بھارت نہ اس دا خیش قبیلہ ریا نہ سکندر شاہ سلطان میاں نہ سکرات بکرات رہے نہ جالی نوس ریا نہ ریا حکیم لقمان میاں آپ نبی اوری دنیا تو پردہ کر گئے جنا سے پھر تران میاں جی نے اتنی نصیحت بادشاہ جے کیتی جڑے کسے نہ کیتا تان میاں جنہ دلوے کر پچھتا حضرت پیر پیران میاں نہ کر مار گمرائیاں یاری سال دی مگ جیسیاں ایک دیاری آئی نہ پائے رنگ لیا جیسا دے اتواں کوئی ڈرنا ہے چھاپ دکان میاں جی نے وہ میرا ایک نبی دا کلمہ سچیا جنات نو جاوینا ایک نبی شاہ بھی ہوینا دوہ کلمہ کاندھی ہو اے جسنی پاک زبان میاں جی نے جد میری ختم جاوے نا ہو حیاتی تساں تخت پاویں اس فقیر ہر کسے میاں گل مننا چا کیتی جدا بادشاہ دی تالک کریے اس بادشاہ نو او میاں بگیا سد جدائی دا سد بیا دنیا دی سیر نو بان لکھ وریاں دے دیئے نا ایک دن اوڑے کمرے توڑ اخیر نو کمری داخل کر کے آئے سارے سوچن پہ بائے تقدیر نو آئے کول بی بی سالیاں دے اپ و آپ کر دے بائے تقریر نو آگر چل کے بان سائیں تکھتا اگلے چھڑ کے لیا جگیر نو بی بی سالیاں آئی طرف تکھاتی سور کے کل جہان دے سیر نو کیتیاں نہ خریتا تے ودی بیٹھیے کر دلیر نو غریباں نو ون کے دتے مال خزانے ریائیاں بخشیاں کل بندی وان اسیر نو او جیندے ہتھ دعا چکرے نا کھل جاندے منڈے تے لولے چل انیا دی دے دے میاں کھوٹ نذیر نو غریبی سالیاں نو دکھان دے بھر بھر وجدی ہے نیر جی نے
ਘਰ ਪਰੇਸ਼ਾਨ ਹੋਇਆ ਖਾਲੀ ਵੇਖਦਾ ਪਿਆ ਸਾਂਝ ਮਕਾਨਾਂ ਨੂੰ
ਅਗੂ ਲੋਕਾਂ ਹਾਲਤ ਹੋਰ ਸੁਣਾਈ ਤੇ ਜਿਵੇਂ ਆਈ ਨਾ ਭੁੱਲ ਇਨਸਾਨਾਂ ਨੂੰ ਆਖਿਨ ਔਰਤ ਤੇਰੀ ਤੇਰਾ ਹੱਥ ਗਵਾਂ ਸਬੂਤੀਆਂ ਦਿੱਤੀਆਂ ਲੈ ਕੇ ਜੰਗਲ ਸੁਣ ਵੈਰਾਨਾਂ ਨੂੰ ਬਾਦਸ਼ਾਹ ਹੁਕਮ ਸੁਣਾਇਆ ਮਾਰ ਮਾਰ ਕੇ ਉਹ ਪੱਥਰਾਂ ਨਾਲ ਬੇਤਾਗ ਦਿੱਤੀਆਂ ਨੇ ਸਿੰਘਰਣ ਦੇ ਉੱਤੇ ਮਾਰੇ ਲੁਹਾਰ ਵਦਾਨਾਂ ਨੂੰ ਮੁੜ ਹਾਜੀ ਦਿਰਾ ਨਦੀ ਨੇ ਨੂੰ ਮਿਲਿਆ ਕਦੇ ਅਲੈਕ ਸਲਾਮਾਂ ਨੂੰ ਆਦਾ ਜੰਗਲ ਤੈਨੂੰ ਕਿੱਥੋਂ ਤੇ ਮੁਸੀਬਤ ਬਣੀ ਵਾਈਆ ਮੈਂ ਦੱਸੇ ਹਾਲ ਤਮਾਮਾਂ ਨੂੰ ਨਦੀਨਾ ਦਾ ਰਾਤੀ ਮੈਂ ਸੁੱਤਾ ਪਿਆ ਵਜੇ ਨੀਂਦ ਪਿਆਰੀ ਦੇ ਕਰਕੇ ਐਸ਼ ਆਰਾਮਾਂ ਨੂੰ ਲੰਮੀ ਉੱਠਣ ਨਿਗਾਹ ਕੁਝ ਨਾਂਦਾ ਮੈਂ ਲੰਮੀਆਂ ਖਲਾ ਮਾਰ ਧਿਆਨਾਂ ਨੂੰ ਓਏ ਹਾਜੀ ਰੋਜ ਮੁੱਠੀ ਨੀਂਦ ਗਏ ਬਾਈ ਗਿਆ ਖਾਲੇ ਪਿਆ ਜੀਲ ਰਮਾਨਾ ਇਨੂਆ ਖਬਰ ਕਿਤਨੀ ਐਸੀ ਨਾਮ ਹਯਾਤੀ ਦੇ ਪੂਰੀਆਂ ਗੱਲਾਂ ਕਰੂਏ ਤੋਲ ਨੀ ਜਾਨਾ ਇਨੂਆ ਮੈਂ ਤੈਨੂੰ ਲੈ ਚੱਲਾਂ ਕੋਲ ਲਾਂਦੇ ਮਤਾ ਸਾਥੇ ਤਰਸ ਕਰ